ਦ ਹਰਪ੍ਰੀਤ ਸਿੰਘ ਸ਼ੋਅ ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਹਰਪ੍ਰੀਤ ਸਿੰਘ, ਸਰੀ, ਬ੍ਰਿਟਿਸ਼ ਕੋਲੰਬੀਆ, ਕੈਨੇਡਾ ਤੋਂ। ਅੱਜ ਦੇ ਇਸ ਪ੍ਰੋਗਰਾਮ ਵਿੱਚ ਬਹੁਤ ਹੀ ਇੰਪੋਰਟੈਂਟ ਇਸ਼ੂ 'ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ। ਸਰੀ ਸ਼ਹਿਰ ਦੇ ਵਿੱਚ ਕਿਹਾ ਜਾ ਰਿਹਾ ਕਿ ਹਰ ਮਹੀਨੇ 1000 ਤੋਂ ਵੱਧ ਪਰਿਵਾਰ ਆ ਰਹੇ ਨੇ ਅਤੇ ਇਹ ਸ਼ਹਿਰ ਜੋ ਹੈ ਬਹੁਤ ਤੇਜ਼ੀ ਨਾਲ ਫਾਸਟਲੀ ਗਰੋ ਕਰ ਰਿਹਾ ਹੈ। ਬਟ ਜਦੋਂ ਅਸੀਂ ਹੈਲਥ ਸਰਵਿਸਿਜ਼ ਵੱਲ ਦੇਖਦੇ ਹਾਂ ਤਾਂ ਕਿਹਾ ਜਾਂਦਾ ਹੈ ਕਿ ਇਨਇਕੁਐਲਿਟੀ ਹੈਗੀ ਹੈ ਵੈਨ ਇਟ ਇਜ਼ ਕੰਪੇਅਰਡ ਵਿਦ ਦ ਸਾਊਥ ਆਫ ਦ ਫਰੇਜ਼ਰ। ਕੀ ਚੱਲ ਰਿਹਾ ਇੱਥੇ, ਕੀ ਇਸ਼ੂਜ਼ ਨੇ, ਇਸ ਬਾਰੇ ਸਤੰਬਰ 9 ਨੂੰ ਇੱਕ ਰੈਲੀ ਵੀ ਕੱਢੀ ਜਾ ਰਹੀ ਹੈ ਸਰੀ ਸਿਟੀ ਹਾਲ ਦੇ ਬਾਹਰ। ਇਸ ਬਾਰੇ ਮੇਰੇ ਨਾਲ ਅੱਜ ਗੱਲਬਾਤ ਕਰਨ ਲਈ ਸਟੂਡੀਓ ਵਿੱਚ ਪਹੁੰਚੇ ਹੋਏ ਨੇ ਡਾਕਟਰ ਰਣਦੀਪ ਗਿੱਲ, ਹੂ ਇਜ਼ ਫਰਮ ਦ ਸਰੀ ਮੈਮੋਰੀਅਲ ER। ਲੈਟਸ ਵੈਲਕਮ ਡਾਕਟਰ ਰਣਦੀਪ ਗਿੱਲ। ਡਾਕਟਰ ਗਿੱਲ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਵੈਲਕਮ। ਸਤਿ ਸ਼੍ਰੀ ਅਕਾਲ, ਥੈਂਕ ਯੂ। ਥੈਂਕ ਯੂ। ਲਿਟਲ ਬਿਟ ਅਬਾਊਟ ਯੋਰਸੈਲਫ ਡਾਕਟਰ ਗਿੱਲ, ਤੁਸੀਂ ER ਦੇ ਵਿੱਚ ਹੈਗੇ ਹੋ, ਤੁਹਾਡਾ ਕੀ ਬੈਕਗਰਾਊਂਡ ਹੈ ਅਤੇ ਤੁਸੀਂ ਕਿੰਨੀ ਦੇਰ ਤੋਂ ਐਜ਼ ਅ ਮੈਡੀਕਲ ਪ੍ਰੋਫੈਸ਼ਨਲ ਕੰਮ ਕਰ ਰਹੇ ਹੋ? ਸੋ ਮੈਨੂੰ ਹੁਣ ਮੈਂ ਐਮਰਜੈਂਸੀ ਮੈਡੀਸਿਨ ਦੇ ਵਿੱਚ ਕੰਮ ਕਰਦਾ ਹੀਅਰ ਐਟ ਸਰੀ ਮੈਮੋਰੀਅਲ। ਮੈਨੂੰ ਹੁਣ ਹੋ ਗਏ 10 ਸਾਲ ਹੋ ਗਏ। ਮੈਂ ਇੱਥੋਂ ਟ੍ਰਾਂਸਫਰ ਹੋਇਆ ਸੀਗਾ ਉੱਥੋਂ। ਪਹਿਲਾਂ ਮੈਂ ਕੰਮ ਕਰਦਾ ਸੀਗਾ ਐਟ ਕੋਲੰਬੀਆ ਯੂਨੀਵਰਸਿਟੀ ਨਿਊਯਾਰਕ ਦੇ ਵਿੱਚ। ਜੀ। And then I came back here, back home about 10 years ago. So ਹੁਣ ਸਾਨੂੰ 10 ਸਾਲ ਹੋ ਗਏ ਇੱਥੇ ਕੰਮ ਕਰਦੇ ਨੇ। And so ਜੋ ਪਹਿਲਾਂ ਆਏ ਸੀਗੇ ਉਦੋਂ ਲੱਗਦਾ ਸੀਗਾ we're just simulating into a new system and a new way of thinking and new way of doing things. And ਪਰ ਜਿਵੇਂ ਹੁਣ ਆਪਾਂ ਨੂੰ ਹੁਣ 10 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ, ਜਿਹੜੀਆਂ ਸਾਡੀਆਂ ਸਰਵਿਸਿਜ਼ ਹੈਗੀਆਂ ਸਾਊਥ ਆਫ ਦ ਫਰੇਜ਼ਰ ਇੱਥੇ, particularly ਜਿਵੇਂ ਕੱਲੀ ਸਰੀ ਨਹੀਂ, ਸਰੀ, ਲੈਂਗਲੀ, ਐਬਸਫੋਰਡ, ਚਿਲਵਾਕ ਲੈ ਕੇ, they're very concerning. And so ਉਹਦੇ ਨਾਲ ਫਿਰ ਅਸੀਂ ਹੁਣ voice raise ਕਰਦੇ ਹੈਗੇ and raising the alarm here. Oh, that's excellent for raising the voice, because people have been talking a lot about it. There have been a lot of talk shows, the media has been talking, but nothing concrete has been seen. So because ਤੁਸੀਂ right at the forefront ਹੈਗੇ ਹੋ, first of all, I on behalf of all our viewers would like to thank you for the services that you have provided during the COVID time also, and otherwise also being at the front line. So thank you for your services. ਹੁਣ ਆਈਏ ਗੱਲਬਾਤ ਕਰੀਏ ਕਿ ਜਿਹੜੇ ਇਸ਼ੂਜ਼ ਹੈਗੇ ਨੇ, ਖਾਸ ਤੌਰ 'ਤੇ ਸਰੀ ਬੜੀ ਤੇਜ਼ੀ ਨਾਲ ਫੈਲ ਰਿਹਾ, ਪਰ ਇੱਕੋ ਹੀ ਹਸਪਤਾਲ ਹੈਗਾ ਹੈ ਅਤੇ ਐਮਰਜੈਂਸੀ ਰੂਮ ਦੇ ਬਾਰੇ ਜਦੋਂ ਜ਼ਿਕਰ ਕਰਨੇ ਆ ਤਾਂ ਹਰ ਰੋਜ਼ ਹੀ ਵਰਚੁਅਲੀ ਕੁਝ ਨਾ ਕੁਝ ਸੁਣਨ ਨੂੰ ਮਿਲ ਜਾਂਦਾ ਹੈ। 10 ਤੋਂ 12 ਘੰਟੇ ਦਾ ਵੇਟ ਇੱਕ ਨੋਰਮਲ ਟਾਈਮ ਹੈਗਾ, ਬਟ ਈਵਨ ਅੰਦਰ ਵੀ ਸਰਵਿਸਿਜ਼ ਜਿਹੜੀਆਂ ਮਿਲ ਰਹੀਆਂ ਨੇ ਉਸ ਉੱਤੇ ਵੀ ਕਿੰਤੂ ਪਰੰਤੂ ਚੱਲ ਰਿਹਾ ਹੈ। ਸੋ ਐਜ਼ ਅ ਫਿਜ਼ੀਸ਼ੀਅਨ ਤੁਸੀਂ ਕੀ ਦੇਖ ਰਹੇ ਹੋ, ਕੀ ਚੱਲ ਰਿਹਾ, ਕਿਹੜੇ ਮੇਜਰ ਇਸ਼ੂਜ਼ ਨੇ ਜਿਨ੍ਹਾਂ ਉੱਤੇ ਕੰਮ ਕਰਨ ਦੀ ਲੋੜ ਹੈਗੀ? ਸੋ ਜਿਹੜੀ ਵੇਟ ਟਾਈਮ ਹੈਗੇ, absolutely ਤੁਸੀਂ ਰਾਈਟ ਹੈਗੇ ਆ। there are sometimes even more than that, 18 hours 16 hours wait time ਹੋ ਜਾਂਦੇ ਆ। ਜਿਹੜੀ ਬਿਗੇਸਟ ਕੰਸਰਨ ਹੈਗੀ ਨਾ, ਜਿਹੜੇ ਆਪਣੇ ਸਾਊਥ ਆਫ ਦ ਫਰੇਜ਼ਰ ਆਪਣੇ ਕੋਲ ਹੈ ਨਹੀਂ ਗਏ acute care beds ਹੈ ਨਹੀਂ ਗਏ relative to the population। ਜਿਵੇਂ ਹੁਣ ਆਪਾਂ ਵੈਂਕੂਵਰ ਦੇਖਦੇ ਹਾਂ, ਉੱਥੇ ਆਪਣੀ 650,000 ਲੋਕ ਰਹਿੰਦੇ ਆ, ਤੇ ਹੁਣ ਸਰੀ ਦੇ ਵਿੱਚ ਉਹੀ ਪਾਪੂਲੇਸ਼ਨ ਹੋ ਗਈ, ਤੇ ਉੱਥੇ ਉਹਨਾਂ ਕੋਲ ਐਕਸੈਸ ਹੈਗੇ ਆ 3000 ਬੈੱਡ ਇਨ ਪੇਸ਼ੈਂਟ ਵਾਸਤੇ। ਸੋ ਉਹਦਾ ਮਤਲਬ ਹੈਗਾ ਜੋ ਲੋਕ ਐਮਰਜੈਂਸੀ ਡਿਪਾਰਟਮੈਂਟ 'ਚ ਆਉਂਦੇ ਆ, ਆਪਾਂ ਉਹਨਾਂ ਨੂੰ ਡੀਮ ਕਰਦੇ ਹਾਂ that ਉਹ ਬਿਮਾਰ ਹੈਗੇ ਆ, ਉਹਨਾਂ ਨੂੰ ਫਿਰ ਗਾਂ ਨੈਕਸਟ ਫੇਜ਼ ਆਫ ਉਹਨਾਂ ਦੀ ਕੇਅਰ ਦੇ ਵਿੱਚ ਜਾਣਾ ਪੈਂਦਾ। ਸੋ ਉਹਦੇ ਵਾਸਤੇ ਸਾਨੂੰ ਬੈੱਡ ਸਪੇਸ ਚਾਹੀਦਾ ਹੁੰਦਾ, ਫਿਰ ਆਪਾਂ ER ਨੂੰ ਕਲੀਅਰ ਆਊਟ ਕਰਕੇ ਫਿਰ ਅਸੀਂ ਕਿਸੇ ਨੂੰ ਹੋਰ ਦੇ ਸਕਦੇ ਹਾਂ। ਪਰ ਜਿਹੜੀ ਆਪਣੀ ਇਸ਼ੂ ਹੁਣ ਹੈਗਾ, ਜਿਵੇਂ ਤੁਸੀਂ ਕਹਿੰਦੇ ਆ that some state that 9.7% increase annually, 1,000 new people moving into Surrey. So ਉਹ ਜਿਹੜੀ exponential growth ਹੈਗੀ ਆਪਣੀ ਜਿਹੜੀ acute care bed ਹੈਗੇ ਉਹਨੇ ਵਧੇ ਨਹੀਂ, actually in some departments ਘੱਟ ਵੀ ਗਏ, that they went to other hospitals. And so that is the major crisis, ਜਿਹੜੇ ਆਪਣੇ bed space ਹੈ ਨਹੀਂਗਾ ਲੋਕਾਂ ਨੂੰ ਟ੍ਰੀਟ ਕਰਨ ਨੂੰ। So not only ER ਦਾ ਸਪੇਸ ਨਹੀਂ ਆਪਾਂ ਗੱਲ ਕਰਦੇ, ਮੈਂ ਕਹਿੰਦਾ ਹੈਗਾ ਜਿਹੜੇ ਜੋ ਕਿਸੇ ਨੇ ਡਾਇਲਿਸਿਸ ਵਾਸਤੇ ਐਡਮਿਟ ਹੋਣਾ, ਕਿਸੇ ਨੇ ਸਟ੍ਰੋਕ ਵਾਸਤੇ ਐਡਮਿਟ ਹੋਣਾ, ਜੇ ਉਹ ਬੈੱਡ ਕੈਪੈਸਿਟੀ ਹੈਗੀ ਆ ਉਹ ਬਹੁਤ ਘੱਟ ਆ, almost 300% less for the same amount of people for north of the Fraser versus south of the Fraser. ਸੋ ਅਕਿਊਟ ਕੇਅਰ ਬੈੱਡਸ 'ਤੇ ਕੋਈ ਬਹੁਤ ਹੀ ਵੱਡੀ ਇਨਵੈਸਟਮੈਂਟ ਨਹੀਂ ਹੈਗੀ। ਕੀ ਕਾਰਨ ਹੈਗਾ ਜੀ ਕਿ ਇਹ ਬੈੱਡਸ ਦੀ ਸ਼ਾਰਟੇਜ ਨਹੀਂ ਵੇਖਣ ਨੂੰ ਮਿਲ ਰਹੀ ਹੈਗੀ? ਉਹ ਪਹਿਲਾਂ ਜਦੋਂ ਅਸੀਂ ਇਨਫਰਾਸਟਰਕਚਰ ਆਪਾਂ ਜੋ ਕਰਨਾ, ਜਿਵੇਂ ਹੁਣ ਆਹ ਜਿਵੇਂ ਨਵਾਂ ਹਸਪੀਟਲ ਦੀ ਪਲੈਨਿੰਗ ਹੈਗੀ ਆ, ਰਾਈਟ, ਹੁਣ ਇਹ ਕਪਲ ਇਲੈਕਸ਼ਨ ਸਾਈਕਲਸ ਆਪਾਂ ਦੇਖੇ ਹੈਗੇ that ਇਹ ਪ੍ਰੋਮਿਸਿਸ ਇਹ ਸੀਗੀਆਂ, ਤੇ ਇਹਨਾਂ ਜਿਹੜਾ ਬੈੱਡ ਕੈਪੈਸਿਟੀ ਵਧਣੀ ਆ ਉਹ only 168 ਬੈੱਡ ਵਧਣੇ ਆ। ਤੇ ਆਪਾਂ ਨੂੰ ਜਿਵੇਂ ਜਦੋਂ ਆਪਾਂ ਪਾਪੂਲੇਸ਼ਨ ਦੀ ਗਰੋਥ ਦੇਖਦੇ ਹਾਂ, ਆਪਾਂ ਨੂੰ ਐਕਸਪੋਨੈਂਸ਼ੀਅਲ ਇਹ ਤਾਂ ਆਲਮੋਸਟ 5-6 ਟਾਈਮਸ ਵਧਣਾ ਪੈਂਦਾ ਔਰ ਪਲੈਨਿੰਗ ਹੋਣੀ ਚਾਹੀਦੀ ਹੈ। ਸੋ ਇਹਨਾਂ ਦੇ ਕਾਰਨ ਹੈਗੇ ਇਜ਼ ਜਸਟ ਲੈਕ ਆਫ ਪਲੈਨਿੰਗ, ਐਂਡ ਆਈ ਥਿੰਕ ਦੈਟ ਜਿਹੜੀ ਆਪਣੀ ਐਡਮਿਨਿਸਟ੍ਰੇਸ਼ਨ ਵੀ ਹੈਗੀ ਆ, ਉਹਨਾਂ ਨੂੰ ਵੀ ਥੋੜ੍ਹੀ ਫੋਰਸਾਈਟ ਹੋਣੀ ਚਾਹੀਦੀ ਹੈ that
ਦੇਖੋ ਆਪਣਾ ਡਿਜ਼ੀਜ਼ ਬਰਡਨ ਵੀ ਵਧੀ ਜਾਂਦਾ ਤੇ ਨਾਲੇ ਰਾਈਟ ਆਪਣੀ ਪਾਪੂਲੇਸ਼ਨ ਵੀ ਵਧਦੀ ਹੈ ਤੇ ਉਹਨੂੰ ਹੈਲਥ ਕੇਅਰ ਫੰਡਿੰਗ ਨੂੰ ਵੀ ਮੈਚ ਕਰਨਾ ਚਾਹੀਦਾ। ਜੀ। ਸੋ ਇਹ ਪਹਿਲਾ ਕਾਰਨ ਤੁਸੀਂ ਕਿਹਾ ਅਕਿਊਟ ਸ਼ਾਰਟੇਜ ਆਫ ਜਿਹੜੇ ਤੁਹਾਡੇ ਬੈੱਡਸ ਹੈਗੇ ਨੇ। ਉਸ ਤੋਂ ਇਲਾਵਾ ਹੋਰ ਕਿਹੜੇ ਇਸ਼ੂਜ਼ ਨੇ ਜਿਹੜੇ ਕਿ ਫਰਦਰ ਇਹ ਸਿਚੁਏਸ਼ਨ ਨੂੰ ਖਰਾਬ ਕਰ ਰਹੇ ਹੈਗੇ ਨੇ? ਕੀ ਡਾਕਟਰਸ ਦੀ ਕਮੀ ਹੈਗੀ ਹੈ, ਕੀ ਨਰਸਿਸ ਦੀ ਕਮੀ ਹੈ, ਕੀ ਚੱਲ ਰਿਹਾ? ਸੋ ਜਿਹੜੀ ਡਾਕਟਰ ਸ਼ੋਰਟੇਜ ਆਪਾਂ ਕਹਿੰਦੇ ਹੁੰਦੇ ਜਦੋਂ ਨਾ ਇਨਫਰਾਸਟ੍ਰਕਚਰ ਹੁੰਦਾ ਫਿਰ ਡਾਕਟਰ ਤਾਂ ਆ ਜਾਂਦੇ। ਜਿਵੇਂ ਹੁਣ ਤੁਸੀਂ ਦੇਖੋ ਜਿਵੇਂ ਮੇਰੀ ਡਿਪਾਰਟਮੈਂਟ 'ਚ ਵੀ ਤੁਸੀਂ ਇਕੱਲੇ ਦੇਖੋ ਹੁਣ about 45 ਡਾਕਟਰ ਹੈਗੇ ਆ, ਆਲਮੋਸਟ 95% ਇੱਥੇ ਨਹੀਂ ਰਹਿੰਦੇ ਸਰੀ 'ਚ ਹਨਾ। ਸਾਰੇ ਨਾਰਥ ਵੈਨਕੂਵਰ, ਵੈਸਟ ਸਾਈਡ ਰਹਿੰਦੇ ਆ। ਸੋ ਡਾਕਟਰ ਨੇ ਤਾਂ ਆ ਜਾਣਾ ਜਦੋਂ ਤੁਸੀਂ ਇਨਫਰਾਸਟ੍ਰਕਚਰ ਬਣਾਓਗੇ। ਐਂਡ ਜਦੋਂ ਤੁਹਾਡੀ ਜਿਹੜੀ ਵੈਲ ਓਇਲਡ ਮਸ਼ੀਨ ਹੁੰਦੀ ਹੈ, ਜਦੋਂ ਜਿਵੇਂ ਕਲਚਰ ਵੀ ਹੁੰਦਾ ਹਸਪੀਟਲ ਦਾ ਤੇ ਹੈਲਥ ਕਮਿਊਨਿਟੀ ਦਾ। ਸੋ ਜਦੋਂ ਤੁਸੀਂ ਜੀ ਕਲਚਰ ਨੂੰ ਵਧਾਓਗੇ ਤੇ ਉੱਥੇ it's a nice, I ਨਹੀਂ ਕਹਿੰਦਾ fancy ਚੀਜ਼ਾਂ ਚਾਹੀਦੀਆਂ, but you want to have good outcomes and standard of care। ਹੁਣ ਜਦੋਂ ਉਹ ਚੀਜ਼ਾਂ ਆਪਾਂ ਨੂੰ ਦੇਣੀਆਂ, so then that's going to draw doctors away, right? So ਆਪਾਂ ਨੂੰ ਜਦੋਂ ਆਪਾਂ infrastructure ਦੇ ਵਿੱਚ ਕਰੋਗੇ ਇਨਵੈਸਟ ਤੇ ਬਿਲਡਿੰਗਸ ਵਧਾਓਗੇ, ਰਾਈਟ ਫਿਰ ਹੀ ਆਪਾਂ ਰਿਕਰੂਟ ਕਰ ਸਕਦੇ ਹਾਂ। Ji. But Dr. Randeep, the government says that it is investing much more into the healthcare as compared to the previous years. ਉਹ ਪੈਸਾ ਜਿਹੜਾ ਆ ਰਿਹਾ ਹੈਗਾ ਕੀ ਉਹ ਸਹੀ ਯੂਟਿਲਾਈਜ਼ ਨਹੀਂ ਹੋ ਰਿਹਾ, ਸਹੀ ਪਾਸੇ ਨਹੀਂ ਲੱਗ ਰਿਹਾ, ਜਾਂ ਤੁਸੀਂ ਐਜ਼ ਫਿਜ਼ੀਸ਼ੀਅਨਸ ਕੀ ਦੇਖਦੇ ਹੈਗੇ ਹੋ? So ਜਿਹੜੀ it's a very good question because ਇਹ ਨਾ sometimes tricky ਹੋ ਜਾਂਦਾ because healthcare ਦੀ ਜਿਹੜੀ ਆਪਣੀ healthcare ਦੀ ਇਨਵੈਸਟਮੈਂਟ ਹੈਗੀ ਆ almost 40% ਹੈਗੀ ਆਪਣੀ our GDP। so ਜਦੋਂ ਆਪਾਂ ਦੇਖਦੇ ਆ that healthcare ਦੇ ਪੈਸੇ ਤਾਂ ਲੱਗਦੇ ਆ, ਪਰ ਜਿਹੜੀ disproportionate ਪੈਸੇ ਲੱਗਦੇ ਆ ਨਾ ਉਹਦੀ ਆਪਾਂ ਗੱਲ ਕਰਦੇ ਆ because right now a lot of the money spent ਹੈਗੀ ਆ north of the Fraser, right? ਤੇ promises ਤਾਂ ਬਣਦੀਆਂ ਪਰ ਆਪਾਂ ਨੂੰ ਉਹ ਦੇਖਣੇ ਪੈਂਦੇ ਆ promises that ਉਹ do they come to fruition, that ਉਹ ਜਿਹੜੇ promises ਬਣੇ ਹੈਗੇ ਆ, ਜਿਹੜੀ ਸਟੇਟਮੈਂਟਾਂ ਇਹਨਾਂ ਨੇ ਦਿੱਤੀਆਂ that ਉਹ actually ਗੱਲ ਉਹ ਕਰਦੇ ਆ, ਉਹਦੇ infrastructure change ਹੁੰਦੀ ਆ। ਸੋ ਜਿਵੇਂ ਹੁਣ ਆਪਾਂ acute care ਦੀ ਕਰਦੇ ਸੀਗੇ ਗੱਲ, ਹੁਣ ਆਪਣੇ that's not the only issue। ਹੁਣ ਜਿਵੇਂ ਜਿਹੜਾ OB ਦਾ ਅਸੀਂ ਦੇਖਦੇ ਆ, ਜਿਹੜੇ ਆਪਣੀ birthing mothers ਹੈਗੇ ਆ, ਸੋ ਆਪਣੇ ਹੁਣ 6,000 birthing 6,000 ਬੇਬੀਜ਼ ਬੋਰਨ ਹੁੰਦੀਆਂ ਸੌਰੀ ਦੇ ਵਿੱਚ। ਆਪਣੇ ਕੋਲ ਕਪੈਸਿਟੀ ਹੈਗੀ ਹੈ 4,000 ਵਾਸਤੇ। ਤੇ ਫਿਰ ਵੀ ਫਿਰ 2000 ਦਾ ਫਰਕ ਪੈ ਜਾਂਦਾ ਜਿਵੇਂ ਜਦੋਂ ਕਿਸੇ ਨੇ ਜਿਹੜਾ ਸਪੇਸ ਵਾਸਤੇ, ਤੇ ਫਿਰ ਉਹਦੇ ਵਿੱਚੋਂ ਵੀ ਅਸੀਂ 1000 ਫਿਰ ਵੀ ਅਬਜ਼ੋਰਬ ਕਰ ਲੈਂਦੇ ਹੁੰਦੇ ਆ, ਤੇ 1000 ਫੈਮਲੀਜ਼ ਨੂੰ ਕਿਤੇ ਹੋਰ ਬਰਥ ਦੇਣਾ ਪੈਂਦਾ, ਸਮਟਾਈਮਸ ਇਵਨ ਇਨ ਚਿਲੋਵਾਕ। ਸੋ ਹੁਣ ਇਹੀ ਜਿਹੜਾ ਇਨਫਰਾਸਟ੍ਰਕਚਰ ਹੈਗਾ, ਹੁਣ ਇਹਨਾਂ ਨੂੰ ਗਵਰਨਮੈਂਟ ਨੂੰ ਦੇਖਣਾ ਚਾਹੀਦਾ that ਇਹਨਾਂ ਨੇ ਕੈਪੀਟਲ ਕਿੱਥੇ ਡਿਪਲੋਏ ਕਰਨਾ ਤੇ ਕਿਵੇਂ ਉਹਨੂੰ ਉਹ ਜਿਹੜੀਆਂ ਕ੍ਰਾਈਸਿਸ ਨੀਡਸ ਸਾਡੀਆਂ ਹੈਗੀਆਂ ਉਹਨਾਂ ਨੂੰ ਕਿਵੇਂ ਆਪਾਂ ਸੋਲਵ ਕਰਨਾ। ਓਕੇ, ਸੋ ਇੱਥੇ ਤੁਸੀਂ ਸਮਝਦੇ ਹੋ ਕਿ ਮੈਨੇਜਮੈਂਟ ਹੈਜ਼ ਫੇਲਡ ਟੂ ਕਾਈਂਡ ਆਫ ਯੂਟਿਲਾਈਜ਼ ਦ ਮਨੀ ਇਨ ਦ ਰਾਈਟ ਪਰਸਪੈਕਟਿਵ, ਜਿਹਦੇ ਨਾਲ ਕਿ ਇਹ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਿਕਾਜ਼ ਜਿਹੜੀਆਂ ਇਹ ਪ੍ਰੋਬਲਮ ਹੈਗੀਆਂ ਇਹ ਅੱਜ ਦੀ ਪ੍ਰੋਬਲਮ ਨਹੀਂ ਹੈ, ਰਾਈਟ? ਹੁਣ ਤੁਸੀਂ ਦੇਖੋ ਲਾਈਕ ਮੈਨੂੰ ਤਾਂ ਹੁਣ 10 ਸਾਲ ਹੀ ਹੋਇਆ ਇਹਨੂੰ, ਰਾਈਟ? ਸੋ ਲਾਈਕ ਪਰ ਜਿਹੜੇ ਆਪਣੇ ਵੋਕਲ ਲੀਡਰ ਸੀਗੇ ਇਨ ਦ ਪਾਸਟ, ਉਹਨਾਂ ਨੇ ਵੀ ਵੌਇਸ ਰੇਜ਼ ਕੀਤੀਆਂ। ਅਸੀਂ ਤਾਂ ਹੁਣ ਉਹਨੂੰ ਰੀਇਗਨਾਈਟ ਕਰਨਾ ਮੰਨਦੇ ਹਾਂ, ਦੈਨ ਮੇਕ ਸ਼ੋਰ ਦੈਟ ਦ ਗਵਰਨਮੈਂਟ ਇਜ਼ ਅਕਾਊਂਟੇਬਲ ਫॉर देयर ਪ੍ਰੋਮਿਸਿਸ, ਰਾਈਟ? ਸੋ ਹੁਣ ਅਸੀਂ ਫਰੰਟ ਲਾਈਨ ਦੇ ਤਾਂ ਹੈਗੇ ਆ, ਸਾਨੂੰ ਤਾਂ ਐਵਰੀ ਸਿੰਗਲ ਡੇ ਨਾਟ ਓਨਲੀ ਮਾਈਸੈਲਫ ਹੈਗੇ ਆ ਕੰਸਰਨ, ਦੇਅਰਸ ਅ ਲੋਟ ਆਫ ਕੰਸਰਨ ਡਾਕਟਰਸ ਇਨ ਦ ਹਸਪੀਟਲ ਟੂ। ਜੀ। ਸੋ ਕੀ ਇਹ ਕੰਸਰਨ ਡਾਕਟਰਸ ਵਜੋਂ ਐਜ਼ ਯੂਨੈਨਿਮਸ ਵੌਇਸ ਕੋਈ ਵੌਇਸ ਰੇਜ਼ ਕੀਤੀ ਗਈ ਹੈ ਡਿਊਰਿੰਗ ਦ ਪਾਸਟ ਕਿ ਜੀ ਇੱਥੇ ਕੰਮ ਕਰਨ ਦੀ ਲੋੜ ਹੈ, ਨਹੀਂ ਤੇ ਅਸੀਂ ਉਸ ਕ੍ਰਾਈਸਿਸ ਮੋਡ ਵਿੱਚ ਜਾ ਰਹੇ ਹਾਂ ਜਿੱਥੇ ਕਿ ਇਸ ਨੂੰ ਹੈਂਡਲ ਕਰਨਾ ਆਉਣ ਵਾਲੇ ਸਮੇਂ 'ਚ ਮੁਸ਼ਕਿਲ ਹੋ ਸਕਦਾ ਹੈ? ਹਾਂਜੀ, ਐਕਚੁਅਲੀ ਜਦੋਂ ਆਪਾਂ ਅਰਲੀਅਰ ਦਿਸ ਈਅਰ ਦੇਖਦੇ ਆ, ਉਦੋਂ ਆਲਮੋਸਟ ਫੀਵਰ ਪਿਚ ਵੌਇਸਸ ਸੀਗੀਆਂ, ਰਾਈਟ? ਹੁਣ ਬਹੁਤ ਏਰੀਆਜ਼ ਤੋਂ ਸਾਨੂੰ ਕੰਸਰਨ ਆਉਂਦੀ ਸੀਗੀ, ਫਰਮ OBGYN, ਕਾਰਡੀਓਲੋਜੀ, ਐਮਰਜੈਂਸੀ ਮੈਡੀਸਿਨ, ਇੰਟਰਨਲ ਮੈਡੀਸਿਨ। ਸਾਡੇ ਮੈਡੀਕਲ ਐਸੋਸੀਏਸ਼ਨ ਨੇ ਵੀ ਵੌਇਸਸ ਰੇਜ਼ ਕੀਤੀਆਂ ਸੀਗੀਆਂ। ਫਿਰ ਉਸ ਹਿਸਾਬ ਦੇ ਨਾਲ ਇਹਨਾਂ ਦਾ ਰਿਐਕਸ਼ਨ ਸੀਗਾ ਮਿਨਿਸਟਰੀ ਆਫ ਹੈਲਥ ਦਾ, ਦੈਟ ਜੂਨ 7 ਨੂੰ ਇਹਨਾਂ ਨੇ ਪ੍ਰੋਮਿਸਿਸ ਜੇ ਕੀਤੇ ਸੀਗੇ, ਜਿਹੜੇ 18 ਮਹੀਨਿਆਂ ਨੂੰ ਉਹਨਾਂ ਨੇ ਉਹਨਾਂ ਦੀ ਸੋਚ ਹੈਗੀ ਔਰ ਹੋਪ ਹੈਗੀ ਉਹਦੇ 'ਚ ਕੁਛ ਬਣੂਗਾ। ਪਰ ਹੁਣ ਜਿਹੜੇ ਉਹ ਪ੍ਰੋਮਿਸਿਸ ਵੀ ਕੀਤੇ ਆ, ਦੇ ਆਰ ਵੈਰੀ ਮੋਨੂਮੈਂਟਲ ਹੈਗੇ ਆ, ਬਿਕਾਜ਼ ਜਦੋਂ ਅਸੀਂ 1 ਸਾਲ ਪਹਿਲਾਂ ਦੇਖਦੇ ਉਦੋਂ ਕਹਿੰਦੇ ਸੀ ਸਾਨੂੰ ਇਹ ਚਾਹੀਦੇ ਨਹੀਂ ਗੇ ਸਹੂਲਤਾਂ,
ਸਾਨੂੰ ਤਾਂ ਇਹ ਸਰੀ ਤਾਂ ਠੀਕ ਆ ਪਰ ਹੁਣ ਜਦੋਂ ਅਸੀਂ ਰੇਜ਼ ਕੀਤਾ ਸੀਗਾ ਕਲੈਕਟਿਵਲੀ ਨਾਟ ਓਨਲੀ ਫਿਜ਼ੀਸ਼ੀਅਨ ਬਟ ਜਿਹੜੇ ਆਪਣੇ ਮੀਡੀਆ ਤੇ ਜਿਹੜੇ ਆਪਣੇ ਸਟੇਕ ਹੋਲਡਰਸ ਹੈਗੇ ਆ ਸਿਟੀ ਦੇ ਵਿੱਚ ਫੇਰ ਹੀ ਇਹਨਾਂ ਦੇ ਫਰਕ ਪਿਆ ਇਹਨਾਂ ਦੇ ਇਹਨਾਂ ਨੇ ਹੁਣ ਰਿਐਕਸ਼ਨਰੀ ਮੈਡੀਸਨ ਕਰਦੇ ਆ ਸੀ ਮੈਡੀਸਨ ਦੇ ਵਿੱਚ ਜਦੋਂ ਅਸੀਂ ਰਿਐਕਸ਼ਨਰੀ ਕਰਦੇ ਆ ਨਾ ਉਹ ਜਿਹੜੇ ਹੁਣ ਤੁਹਾਡੇ ਆਊਟਕਮ ਹੁੰਦੇ ਉਹ ਬੜੇ ਚੰਗੇ ਨਹੀਂ ਹੁੰਦੇ it's always about prevention and it's always about future planning, right? So ਇਹਨਾਂ ਨੂੰ ਹੁਣ ਕੱਲਾ ਰਿਐਕਸ਼ਨਰੀ ਨਹੀਂ ਹੋਣਾ ਚਾਹੀਦਾ ਸੀਗਾ ਇਹਨਾਂ ਨੂੰ ਪ੍ਰੋਐਕਟਿਵ ਵੀ ਹੋਣਾ ਚਾਹੀਦਾ ਸੋ ਹੁਣ ਜਿਹੜੀ ਕਾਰਡੀਅਕ ਕੈਥ ਤੇ ਇੰਟਰਵੈਂਸ਼ਨਲ ਸੂਈਟ ਇਹਨਾਂ ਨੇ ਹੁਣ ਕਿਹਾ that 18 ਮਹੀਨਿਆਂ ਨੂੰ ਕਰਨੀ ਆ ਇਹਨਾਂ ਨੇ ਅਸੀਂ ਇਹਨਾਂ ਨੂੰ ਐਬਸੋਲੂਟਲੀ ਅਕਾਊਂਟੇਬਲ ਰੱਖਣਾ ਇਹਨਾਂ ਨੂੰ ਅਸੀਂ ਵੀ ਨਹੀਂ ਪਿੱਛੇ ਹਟਣਾ we are going to make sure that goes to fruition but ਫਿਰ ਜਿਹੜੀਆਂ ਦੂਜੀਆਂ ਵੀ ਕੋਈ growing concerns ਹੈਗੀਆਂ ਆਪਣੀ ਕਮਿਊਨਿਟੀ ਦੇ ਵਿੱਚ ਉਹ ਵੀ ਅਸੀਂ ਰੇਜ਼ ਕਰਨੇ ਹੈਗੇ that ਹੁਣ ਸਾਨੂੰ ਆਹ promise ਦੇ ਕੇ ਤਾਂ ਅਸੀਂ ਨਹੀਂ ਠੰਡੇ ਹੋਣ ਵਾਲੇ we will make sure that we continue to push for a clear equality across the board. Wonderful, great, excellent. Dr. Saab, time for a short break. Let's go for a short break. We'll be shortly back and we'll continue with the discussion and learn more from you. 9 ਸਤੰਬਰ ਨੂੰ ਇੱਕ ਰੈਲੀ ਵੀ ਕਰਨ ਤੁਸੀਂ ਜਾ ਰਹੇ ਹੋ ਉਹਦੇ ਵਿੱਚ ਕੀ ਕੁਝ ਹੋਣ ਜਾ ਰਿਹਾ ਹੈ ਅਤੇ ਹੋਰ ਕੁਝ ਮਹੱਤਵਪੂਰਨ ਵਿਸ਼ੇ ਤੇ ਤੁਹਾਡੇ ਨਾਲ ਸਾਂਝ ਪਾਣੇ ਸੋ ਕੁਝ ਹੀ ਪਲਾਂ ਤੱਕ ਵਾਪਸ ਆ ਰਹੇ ਹਾਂ ਹਰ ਰੰਗ ਹੈ ਸਾਡੇ ਕੋਲ ਹਰ ਮਾਡਲ ਹਰ ਇੱਕ ਦੀ ਆਪਣੀ ਵੱਖਰੀ ਪਹਿਚਾਣ ਅਸੀਂ ਇੱਕ ਪਰਿਵਾਰ ਹਾਂ ਸਾਡਾ ਕਰਮ ਹੈ ਅੱਗੇ ਵਧਾਉਣਾ ਸਫ਼ਰ ਨੂੰ ਸੌਖਾ ਬਣਾਉਣਾ ਬਸੰਤ ਮੋਟਰਸ ਤੁਹਾਡੇ ਨਾਲ ਤੁਹਾਡੇ करके है जुल्म ढाने का अंदाज भी कितना हंसी हमारी जान पर बनाई है जब जब उसने अंगड़ाई ली कभी खामोश रहते हैं कभी शोर होता है मोहब्बत में शरारत का मजा कुछ और होता है दिल को जज्बात का तोहफा खामोशियों को बात का तोहफा खूबसूरती में जड़ी नजाकत अदाओं की चांद से मुखड़े को चांद सा तोहफा भारत ज्वेलर्स सच्चे प्यार की चमक जैसा पाई बिजनेस सेंटर सरी ਕੀ ਤੁਸੀਂ ਸਰੀ ਡੈਲਟਾ ਰਿਚਮੰਡ ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 6048259295 ਉੱਤੇ Once again, welcome back to the program. ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਹੈ AMC ਇੰਸ਼ੋਰੈਂਸ ਦੇ ਸਹਿਯੋਗ ਨਾਲ. If you're looking for home, auto, travel, business, life or recreational insurance, you can depend upon the services of AMC ਇੰਸ਼ੋਰੈਂਸ ਜਿਨ੍ਹਾਂ ਦੀਆਂ 9 ਬ੍ਰਾਂਚਸ ਨੇ ਲੋਅਰ ਮੇਨਲੈਂਡ ਵਿੱਚ. ਹਫਤੇ ਦੇ 7 ਦਿਨ ਸਵੇਰੇ 9 ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਖੁੱਲ੍ਹੇ ਰਹਿੰਦੇ ਨੇ. ਹੋਰ ਜਾਣਕਾਰੀ ਲਈ ਕਾਲ ਕਰ ਸਕਦੇ ਹੋ 6045076666 604 507 6666. ਸਾਡੇ ਅਗਲੇ ਸਹਿਯੋਗੀ ਹਨ ਅਗਨੀਹੋਤਰੀ ਇਮੀਗ੍ਰੇਸ਼ਨ. ਟੈਂਪਰੇਰੀ ਸਟੇਟਸ PR ਨਵੇਂ ਹੋ ਕੈਨੇਡਾ ਵਿੱਚ ਕੈਨੇਡਾ ਆਉਣਾ ਚਾਹੁੰਦੇ ਹੋ ਇਮੀਗ੍ਰੇਸ਼ਨ ਸੰਬੰਧੀ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਔਨੈਸਟ ਰਿਲਾਇਬਲ ਇਨਫੋਰਮੇਸ਼ਨ ਤੁਹਾਨੂੰ ਦੇਣਗੇ ਨੀਰਾ ਅਗਨੀਹੋਤਰੀ. 2006 ਤੋਂ ਸਰਟੀਫਾਈਡ ਇਮੀਗ੍ਰੇਸ਼ਨ ਕੰਸਲਟੈਂਟ ਵਜੋਂ ਇਹ ਕੰਮ ਕਰ ਰਹੇ ਨੇ ਅਤੇ ਤੁਹਾਨੂੰ ਵਾਅਦਾ ਕਰਦੇ ਨੇ ਕਿ ਤੁਹਾਨੂੰ ਰਾਈਟ ਡਾਇਰੈਕਸ਼ਨ ਵਿੱਚ ਲੈ ਕੇ ਜਾਣਗੇ. 6045972284 ਤੇ ਫੋਨ ਕਰ ਸਕਦੇ ਹੋ 604 597 2284. ਅੱਜ ਦੇ ਇਸ ਪ੍ਰੋਗਰਾਮ ਵਿੱਚ ਮੇਰਾ ਸਾਥ ਦੇ ਰਹੇ ਨੇ ਡਾਕਟਰ ਰਣਦੀਪ ਗਿੱਲ ਜਿਹੜੇ ਕਿ ਸਰੀ ਮੈਮੋਰੀਅਲ ਐਮਰਜੈਂਸੀ ਡਿਪਾਰਟਮੈਂਟ ਵਿੱਚ ਕੰਮ ਕਰਦੇ ਨੇ. ਡਾਕਟਰਸ ਵੱਲੋਂ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਕਿ ਸਾਊਥ ਆਫ ਦ ਫਰੇਜ਼ਰ ਜਿਹੜੀ ਹੈਲਥ ਕੇਅਰ ਕੰਪਰੋਮਾਈਜ਼ ਹੋ ਰਹੀ ਹੈ ਸਰੀ ਦੇ ਰੈਜ਼ੀਡੈਂਟਸ ਦੀ ਉਸ ਉੱਤੇ ਕੁਝ ਕੀਤਾ ਜਾਵੇ. ਜਿਸ ਤਰ੍ਹਾਂ ਬ੍ਰੇਕ ਤੋਂ ਪਹਿਲਾਂ ਨੇ ਗੱਲਬਾਤ ਕੀਤੀ ਆਓ ਮੁੜ ਤੋਂ ਸ਼ਾਮਿਲ ਕਰਦੇ ਹਾਂ ਤਾਂ ਹੋਰ ਜਾਣਕਾਰੀ ਲੈਂਦੇ ਹਾਂ. ਸੋ ਡਾਕਟਰ ਰਣਦੀਪ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਬਹੁਤ ਕੁਝ ਕਰਨ ਦੀ ਲੋੜ ਹੈ ਮਿਸਮੈਨੇਜਮੈਂਟ ਹੈਗੀ ਹੈ ਫਾਰ ਸਾਈਟਡਨੈਸ ਨਹੀਂ ਹੈਗੀ ਲੇਕਿਨ ਇਸ ਦਾ ਅਸਰ ਜਿਹੜਾ ਹੈ ਉਹ ਆਮ ਜਨਤਾ ਨੂੰ ਦੇਖਣ ਨੂੰ ਪੈ ਰਿਹਾ ਹੈ. ਕਈ ਰਿਪੋਰਟਸ ਆ ਰਹੀਆਂ ਨੇ ਜਿਹਦੇ ਵਿੱਚ ਕਿ ਖਾਸ ਤੌਰ ਉੱਤੇ ਪ੍ਰੈਗਨੈਂਟ ਲੇਡੀਜ਼ ਜਿਹੜੀਆਂ ਨੇ ਬਰਥ ਹੋਇਆ ਉੱਥੇ ਓਪਨ ਹਾਲ ਦੇ ਵਿੱਚ ਜਾਂ ਵਾਪਸ ਭੇਜ ਦਿੱਤਾ ਗਿਆ ਗੱਡੀ ਦੇ ਵਿੱਚ ਜਾ ਕੇ ਬੱਚੇ ਨੇ ਬਰਥ ਦਿੱਤਾ. ਸੋ ਇਹੋ ਜਿਹੀਆਂ ਜਦੋਂ ਰਿਪੋਰਟਸ ਆਉਂਦੀਆਂ ਨੇ ਤਾਂ ਲੱਗਦਾ ਨਹੀਂ ਕਿ ਤੁਸੀਂ ਫਸਟ ਵਰਲਡ ਦੇ ਵਿੱਚ ਬੈਠੇ ਹੋਏ ਹੋ ਡਿਵੈਲਪਡ ਕੰਟਰੀਜ਼ ਬੈਠੇ ਹੋਏ ਹੋ. 3 ਮੇਜਰ ਕਾਰਨ ਜਿਹੜੇ ਡੈਥਸ ਦੇ ਉਹ ਕਿਹਾ ਜਾਂਦਾ ਕਿ ਹਾਰਟ ਅਟੈਕਸ ਨੇ ਸਟ੍ਰੋਕ ਹੈ ਅਤੇ ਨਾਲ ਟਰਾਮਾ ਹੈਗਾ ਉਹਦੇ ਉੱਤੇ ਵੀ ਕਾਫੀ ਗੱਲਾਂ ਸਾਰੀਆਂ ਹੋ ਰਹੀਆਂ ਨੇ. ਥੋੜ੍ਹਾ ਜਿਹਾ ਇਸ ਮੁਤਲਕ ਸਾਨੂੰ ਦੱਸੋ ਕਿ ਇਹ ਇਸ਼ੂਜ਼ ਦੇ ਬਾਰੇ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾ ਰਿਹਾ ਹੈ. ਜਿੰਨੀ ਕੁ ਤੁਹਾਡੇ ਕੋਲ ਸ਼ਮਤਾ ਹੈਗੀ ਹੈ ਜਿੰਨੀ ਕੁ ਤੁਹਾਡੇ ਕੋਲ ਕੇਪੇਬਿਲਿਟੀ ਹੈਗੀ ਹੈ ਡਾਕਟਰਸ ਦੀ ਤੁਸੀਂ ਉਸ ਦੀ ਵਰਤੋਂ ਕਰਦੇ ਹੋ ਅਗੇਨ ਲੇਕਿਨ ਜਦੋਂ ਇਨਫਰਾਸਟਰਕਚਰ ਹੀ ਸਾਥ ਨਾ ਦੇ ਤਾਂ ਫਿਰ ਕਿਸ ਤਰ੍ਹਾਂ ਤੁਸੀਂ ਅੱਗੇ ਸਪੋਰਟ ਕਰ ਸਕਦੇ ਹੋ. ਕੈਨ ਯੂ ਇਲੈਬੋਰੇਟ ਔਨ ਥੀਸ ਪਾਰਟੀਕੂਲਰ ਇਸ਼ੂਜ਼? Yeah, I mean, Surrey Hega, one of the biggest cities that does not have the capacity to treat the 3 leading causes of death. So, ਜਿਹੜੀ ਅਸੀਂ ਬਹੁਤ
voice raise ਕੀਤੀ ਸੀਗੀ that ਜਿਹੜੇ stroke, heart attack and trauma ਦੇ ਵਿੱਚ ਇੱਥੇ ਨਹੀਂ ਆਪਾਂ ਇਲਾਜ ਕਰ ਸਕਦੇ, so ਉਹਦੇ ਵਿੱਚੋਂ ਉੱਥੋਂ ਫਿਰ ਸਾਨੂੰ ਬਾਹਰ transfer ਕਰਨਾ ਪੈਂਦਾ ਹੁੰਦਾ patients ਨੂੰ, so we have to transfer them out north of the Fraser. ਅਸੀਂ ਉਹ designation ਬਣਾਉਂਦੇ ਹਾਂ because ਤੁਹਾਨੂੰ ਪਤਾ that sometimes ਬਹੁਤ time ਲੱਗ ਜਾਂਦਾ ਹੁੰਦਾ to even get across and go into New West or Vancouver. So ਹੁਣ ਜਿਹੜੀ ਉਹ ਜਦੋਂ ਸਾਨੂੰ golden hour ਹੁੰਦਾ in trauma, heart attack ਦੇ ਵਿੱਚ, stroke ਦੇ ਵਿੱਚ, time is of the essence. So ਜਿਹੜੇ ਵੀ ਆਪਣੀ delay ਹੁੰਦੀ ਆ, transportation time delay ਹੁੰਦੀ ਆ, traffic pattern ਦੀ delay ਹੁੰਦੀ ਆ, ਉਹ ਫਿਰ ਜਿਹੜੀ overall compromise ਹੋ ਜਾਂਦਾ patient because ਉਹਨਾਂ ਦੀ ਜਿਹੜੀ outcomes worse ਹੁੰਦੇ ਆ. So that ਉਹ ਜਿਹੜੀ infrastructure ਹੈਗੀ ਆ south of the Fraser, the Seashore Surrey, but all the way even up to Chilliwack, we don't have any of those services. So he did lack of infrastructural spending provincial government though it both sanu bahut trouble kar diya as physicians because jehde sade patients they will inevitably have worse outcomes. ਸੋ ਡਾਕਟਰ ਰਣਦੀਪ, ਤੁਸੀਂ ਅੱਗੇ ਸਪੋਕਸਪਰਸਨ ਹੈਗੇ ਹੋ ਜਿਹੜੇ ਕਿ ਅੱਗੇ ਆ ਕੇ ਗੱਲਬਾਤ ਕਰ ਰਹੇ ਹੋ, ਤੁਹਾਡੀ ਕੋਈ ਆਰਗੇਨਾਈਜੇਸ਼ਨ ਹੈਗੀ ਹੈ ਜੋ ਇਹ ਸਾਰਾ ਕੁਝ ਅੱਗੇ ਲੈ ਕੇ ਆ ਰਹੀ ਹੈ, ਕਿਉਂਕਿ ਖਾਸ ਤੌਰ ਉੱਤੇ 9 ਸਤੰਬਰ ਨੂੰ ਜਿਹੜੀ ਰੈਲੀ ਕੀਤੀ ਜਾ ਰਹੀ ਹੈ, ਸੋ ਵਾਟ ਪ੍ਰੋਮਪਟਡ ਯੂ ਟੂ ਟੇਕ ਦਿਸ ਐਕਸ਼ਨ? ਕਿਹੜਾ ਗਰੁੱਪ ਹੈਗਾ ਤੁਹਾਡਾ ਜਿਹੜਾ ਤੁਹਾਨੂੰ ਸਪੋਰਟ ਕਰ ਰਿਹਾ ਨਾਲ? So we have very many members within the hospital. So ਜਦੋਂ ਅਸੀਂ ਪਹਿਲਾਂ ਸ਼ੁਰੂ ਕੀਤੇ ਸੀ ਨਾ getting the doctors involved and getting the doctors vocal, that was it, ਉਦੋਂ ਸਾਡੇ that was last year into this year, and ਉਹਦੇ ਵਿੱਚੋਂ ਸਾਨੂੰ community ਤੋਂ ਬਹੁਤ feedback ਮਿਲੀ ਸੀਗੀ that how can we help, what can we do, and ਜਦੋਂ ਅਸੀਂ ਦੇਖਦੇ ਹਾਂ that ਜਿਹੜੇ physician ਹੈਗੇ ਆ Surrey ਦੇ ਵਿੱਚ maybe 1000 ਬੰਦਾ ਹੋਣਾ, ਸਾਡੇ ਕੋਲ ਤਾਂ ਲਿਮਿਟਡ ਪਾਵਰ ਹੈਗੀ ਆ, ਰਾਈਟ, ਲਿਮਿਟਡ ਅਸੀਂ ਤਾਂ ਤੁਹਾਨੂੰ ਡੇਟਾ ਦੇ ਸਕਦੇ ਹਾਂ, ਤੁਹਾਨੂੰ ਅਸੀਂ ਇਨਫੋਰਮੇਸ਼ਨ ਦੇ ਸਕਦੇ ਹਾਂ, ਪਰ ਜਿਹੜੀ ਆਪਣੀ ਕਮਿਊਨਿਟੀ ਦੀ ਪਾਵਰ ਹੈਗੀ ਆ, ਆਪਾਂ ਹੁਣ 600,000 ਲੋਕ ਸਟਰੋਂਗ ਆ, ਹੁਣ ਤੁਹਾਡੀ ਜਿਹੜੀ ਵੋਇਸ ਹੈਗੀ ਆ that is a very big voice, and ਉਹਦੇ ਨਾਲ ਚੇਂਜ ਐਕਚੁਅਲੀ ਆ ਸਕਦੀ ਆ। ਅਸੀਂ ਤਾਂ ਤੁਹਾਨੂੰ ਦੱਸ ਸਕਦੇ ਹਾਂ ਕਿਹੜੀਆਂ ਚੀਜ਼ਾਂ, ਕਿਹੜਾ ਸਟੈਂਡਰਡ ਆਫ ਕੇਅਰ ਹੈਗਾ ਤੇ ਕੀ ਹੋਣਾ ਚਾਹੀਦਾ, what is the standard, right? So ਜਿਹੜੀ ਆਪਾਂ ਗਵਰਨਮੈਂਟ ਨੂੰ ਜਦੋਂ ਆਪਾਂ ਅਕਾਊਂਟੇਬਲ ਰੱਖਣਾ, that has to come from a community base. So ਜਦੋਂ ਅਸੀਂ ਇਹ ਦੇਖਿਆ that we wanted to get the community involved, and because ਸਾਨੂੰ ਬਹੁਤ ਵਾਰੀ ਆਉਂਦਾ ਸੀਗਾ ਫੋਨ that ਡਾਕਟਰ ਕੀ ਕਰ ਸਕਦੇ ਅਸੀਂ, ਸੋ ਤੁਸੀਂ ਸਾਨੂੰ ਦੱਸੋ ਅਸੀਂ ਕੀ ਕਰ ਸਕਦੇ ਹਾਂ, ਤੇ ਸਾਨੂੰ ਆਈ ਨਹੀਂ ਹੈਗਾ ਅਸੀਂ ਕੋਈ ਪੈਸੇ ਇਕੱਠੇ ਕਰਨੇ ਔਰ ਅਸੀਂ ਕੁਛ ਆਪਦਾ ਏਜੰਡਾ ਕੋਈ ਵਧਾਉਣਾ, ਸਾਨੂੰ ਹੈਗਾ that ਜਿਹੜੀ ਆਪਣੀ ਕਮਿਊਨਿਟੀ ਇਕੱਠੀ ਆਵੇ, they come on September 9th, but ਅਸੀਂ ਉੱਥੋਂ 2 to 5 ਹੋਣਾ, not only physicians speaking, community leaders, people have previous experience with healthcare and poor outcomes, ਉਹਨਾਂ ਨੇ ਵੀ ਗੱਲ ਕਰਨੀ ਹੈ, and we really want the community to back this so that the government that we are 100% dialed in, and this is a very important cause for us. Right. ਸੋ ਇਹ ਜਿਹੜਾ ਤੁਸੀਂ ਸਟੈਪ ਲੈ ਰਹੇ ਹੈਗੇ ਹੋ, ਇਹ ਇਸ ਕਰਕੇ ਲਿਆ ਜਾ ਰਿਹਾ ਕਿ ਪਾਣੀ ਸਿਰੋਂ ਲੰਘ ਚੁੱਕਿਆ ਹੈਗਾ, ਡਿਸਪਾਈਟ letting the administration know a lot of times nothing has happened from their side, and now you want to involve the community at large, and ਇਹ ਮੈਸੇਜ ਸਰਕਾਰ ਤੱਕ ਪਹੁੰਚੇ ਕਿ ਇਹ because you failed in everything else and that is why this step is being taken? So ਅਸੀਂ ਬਹੁਤ ਵਾਰੀ letters ਲਿਖੇ ਹੈਗੇ to Ministry of Health and even to our executives, and I think that in healthcare it's a big machine, and then that ਨਹੀਂ ਕੁਛ ਹੁੰਦਾ, but we've ਜਿਹੜੇ efforts physicians ਨੇ ਬਣਾਏ ਹੈਗੇ ਆ, that has led and translated into promises, and ਜਿਹੜੇ ਉਹ promises ਹੈਗੇ ਆ ਜਦੋਂ June 7 ਨੂੰ ਇਹਨਾਂ ਨੇ ਦਿੱਤੇ ਸੀ promises, we want to make sure that they come to fruition. And so ਪਰ ਜਿਹੜੀਆਂ ਹੋਰ ਵੀ ਆਪਾਂ ਆਈਡੈਂਟੀਫਾਈ ਕੀਤੀਆਂ ਹੈਗੀਆਂ leading causes, not only acute care beds but OB ਦੇ ਵਿੱਚ, pediatrics, ਆਹ 3 leading causes of death, ਉਹਨਾਂ ਦਾ ਕੋਈ ਸੋਲੂਸ਼ਨ ਹੱਲ ਇਹਨਾਂ ਨੇ ਹਜੇ ਕੀਤਾ ਨਹੀਂ, ਤੇ ਆਪਾਂ ਨੂੰ ਹੈਗਾ that ਜਿਹੜੀ ਆਪਣੀ ਵੀ ਕਮਿਊਨਿਟੀ ਹੈਗੀ ਆ that ਉਹ they continue asking the right questions as we move forward, and do that. ਓਕੇ, ਦੂਸਰੇ ਪਾਸੇ ਜਦੋਂ ਅਸੀਂ ਵੈਂਕੂਵਰ ਨਾਲ ਆਪਣੇ ਆਪ ਨੂੰ ਕੰਪੇਅਰ ਕਰਨੇ, ਆਬਾਦੀ ਦੇ ਮੁਤਾਬਿਕ ਵਰਚੁਅਲੀ ਅਸੀਂ ਬਰਾਬਰ ਹੈਗੇ ਹਾਂ ਅਤੇ ਅਸੀਂ ਤੇਜ਼ੀ ਨਾਲ ਗਰੋ ਕਰ ਰਹੇ ਹਾਂ ਐਜ਼ ਕੰਪੇਅਰ ਟੂ ਵੈਂਕੂਵਰ। ਸਾਡੇ ਕੋਲ ਇੱਕ ਹਸਪਤਾਲ ਹੈਗਾ, ਜਦਕਿ ਵੈਂਕੂਵਰ ਦੇ ਵਿੱਚ ਬਹੁਤ ਸਾਰੇ ਹਸਪੀਟਲਸ ਹੈਗੇ ਨੇ। ਉੱਥੇ ਸਰਵਿਸਿਜ਼ ਦੀ ਜਿਹੜੀ ਸਟੈਂਡਰਡ ਆਫ ਕੇਅਰ ਹੈਗਾ ਉਹ ਵੀ ਕਿਹਾ ਜਾਂਦਾ ਹੈ ਕਿ ਉਹ ਬੈਟਰ ਹੈ ਐਜ਼ ਕੰਪੇਅਰ ਟੂ ਹੇਅਰ। ਡਾਕਟਰਸ ਤਾਂ ਉਹੀ ਹੈਗੇ ਨੇ, ਨਰਸਿਸ ਵੀ ਉਹੀ ਹੈਗੇ ਨੇ, ਪਰ ਸਟੈਂਡਰਡ ਆਫ ਕੇਅਰ ਦੇ ਵਿੱਚ ਜਿਹੜਾ ਫਰਕ ਹੈਗਾ ਜੀ ਡਾਕਟਰ ਸਾਹਿਬ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
it ਸਾਰਾ ਕੁਝ ਹੈਗਾ tied with infrastructure and funding. I mean, ਜਦੋਂ ਅਸੀਂ ਦੇਖਦੇ ਹਾਂ that ਉਹੀ ਡਾਕਟਰ ਜਿਹੜੇ ਉੱਥੇ ਆਲੇ ਦੁਆਲੇ ਰਹਿੰਦੇ ਆ ਉਸ ਹਸਪੀਟਲ ਤੋਂ ਉੱਥੋਂ ਕੰਮ ਇੱਥੇ ਆ ਕੇ ਕੰਮ ਕਰਦੇ ਆ ਐਂਡ ਉਹਨਾਂ ਨੂੰ ਵੀ ਦਿੰਦਾ ਹੈਗਾ that ਜਿਹੜਾ ਆਪਣੀ infrastructure ਹੈਗੀ ਆ that it's very limited and ਹੀ ਮੈਂ ਪਹਿਲਾਂ allude ਕਰਦਾ ਸੀਗਾ that ਜੋ 10 ਸਾਲ ਪਹਿਲਾਂ ਮੈਂ ਆਇਆ I just thought that was how healthcare in Canada was but ਜਦੋਂ ਅਸੀਂ ਹੁਣ ਇੱਥੇ more experience ਲੈਂਦੇ ਆ then ਦੇਖਦੇ ਆ that no, that is not just the care of Canada, that is a discrepancy between even the region. So when funding they're not equal distribution of funds. Okay. And so when ਆਪਾਂ ਸਾਰੇ contribute ਕਰਦੇ ਹਾਂ taxpayer dollar ਨੂੰ right so ਆਪਾਂ ਤਾਂ equally contribute ਕਰਦੇ ਹਾਂ and it should be equally distributed and the infrastructure should be the same. Dr. Saab, it requires guts to speak against the system in which you are working and again kudos to all the doctors who are coming forward. But on a lighter note, system ਦੇ against ਹੀ ਤੁਸੀਂ ਆਵਾਜ਼ ਉਠਾ ਰਹੇ ਹੋ ਲੋਕਾਂ ਨੂੰ ਜੋੜ ਕੇ ਤੁਹਾਡੇ ਜੌਬਸ ਨੂੰ ਤਾਂ ਨਹੀਂ ਖਤਰਾ ਪੈ ਸਕਦਾ ਇਹਦਾ? They call those types of things mere khayal de naal in jehdi apne community ch rehne I hope that's not the case right hona asi kise da ਕਿਸੇ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਤਾਂ ਕਹਿੰਦੇ ਆ that equality ਹੋਣੀ ਚਾਹੀਦੀ ਹੈ and I don't think that ਹੁਣ ਬਹੁਤ like ਸਾਰੀ in the history of time ਜਿਹੜੇ people that speak for equality they should not be looked down upon right so no ਮੇਰੇ ਖਿਆਲ ਦੇ ਨਾਲ ਨਹੀਂ ਇਹ ਜਿਹਾ ਕੁਝ ਹੋਣਾ ਚਾਹੀਦਾ and I think that I hope that we can make that change and other people come forward too. Wonderful, great. ਇੱਕ ਛੋਟੀ ਜਿਹੀ ਬ੍ਰੇਕ ਹੋਰ ਲੈ ਰਹੇ ਜੀ ਵਾਪਸ ਆਨੇ ਤੇ ਲਾਸਟ ਸੈਗਮੈਂਟ ਵਿੱਚ ਜਾਣਨਾ ਚਾਹਾਂਗੇ ਤੁਹਾਡੇ ਤੋਂ ਕਿ ਤੁਸੀਂ ਕੀ ਸੋਲੂਸ਼ਨ ਇਸ ਦੇ ਬਾਰੇ ਕਹਿੰਦੇ ਹੋ ਕਿਸ ਤਰੀਕੇ ਨਾਲ ਸਿਸਟਮ ਨੂੰ ਬੈਟਰ ਕੀਤਾ ਜਾਵੇ ਅੱਜ ਸਾਨੂੰ ਕੰਪੇਅਰ ਕੀਤਾ ਜਾ ਰਿਹਾ ਕਿ ਥਰਡ ਵਰਲਡ ਕੰਟਰੀ ਵਿੱਚ ਵੀ ਈਜ਼ੀ ਐਕਸੈਸ ਹੈਗਾ ਇੱਕ ਮੈਡੀਕਲ ਪ੍ਰੈਕਟੀਸ਼ਨਰ ਦੇ ਕੋਲ ਅੱਜ ਮਿਲੀਅਨਸ ਆਫ ਕੈਨੇਡੀਅਨਸ ਹੈਗੇ ਜਿਨ੍ਹਾਂ ਕੋਲ ਫੈਮਿਲੀ ਡਾਕਟਰਸ ਹੀ ਨਹੀਂ ਹੈਗੇ ਲੀਵ ਅਸਾਈਡ ਕੇ ਹਸਪਤਾਲ 'ਚ ਆ ਕੇ ਜੋ ਜਿਸ ਤਰੀਕੇ ਨਾਲ ਉਹਨਾਂ ਨੂੰ ਚੈਲੰਜਸ ਦਾ ਸਾਹਮਣਾ ਕਰਨਾ ਪੈਂਦਾ ਹੈ ਇਸ ਦੇ ਬਾਰੇ ਕੀ ਤੁਹਾਡੇ ਸੋਲੂਸ਼ਨਸ ਨੇ ਇਹ ਤੁਹਾਡੇ ਤੋਂ ਜਾਣਕਾਰੀ ਲੈਣੇ ਇਸ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ ਡ੍ਰੇਪਰੀ ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ ਕੰਟੈਕਟ ਕਰੋ ਸੰਦੀਪ ਕੌਰ 6048259295 ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ ਇੰਟੈਲੀਜੈਂਸ ਦਾ ਉਦਾਹਰਨ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ ਸਪੇਸ ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ ਸੁਖੀ ਬਾਟ ਟਰੱਕ ਸੈਂਟਰ ਇਹਨਾਂ ਟਰੱਕਾਂ ਨਾਲ ਹੀ ਹੈ ਟੌਰ ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਸਾਂਝ ਪਾ ਰਹੇ ਹਾਂ ਮੇਰੇ ਨਾਲ ਸਾਥ ਦੇ ਰਹੇ ਨੇ ਡਾਕਟਰ ਰਣਦੀਪ ਗਿੱਲ ਅਤੇ ਗੱਲਬਾਤ ਚੱਲ ਰਹੀ ਕਿ ਜੋ ਸਰੀ ਦੇ ਵਿੱਚ ਸਿਹਤ ਸੇਵਾਵਾਂ ਦਾ ਬੁਰਾ ਹਾਲ ਹੋ ਰਿਹਾ ਹੈ ਉਸ ਉੱਤੇ ਆਵਾਜ਼ ਚੁੱਕੀ ਜਾ ਰਹੀ ਹੈ 9 ਸਤੰਬਰ ਨੂੰ ਆਪ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਜਾ ਰਿਹਾ ਹੈ ਕਿ ਸਰੀ ਸਿਟੀ ਹਾਲ ਦੇ ਬਾਹਰ 2 ਤੋਂ ਲੈ ਕੇ 5 ਵਜੇ ਤੱਕ ਤੁਸੀਂ ਆ ਕੇ ਜੇਕਰ ਚਾਹੁੰਦੇ ਹੋ ਕਿ ਸਿਸਟਮ ਬੈਟਰ ਹੋਵੇ ਤੁਹਾਨੂੰ ਸਿਹਤ ਸੇਵਾਵਾਂ ਬੈਟਰ ਮਿਲਣ ਸਰੀ ਦੇ ਵਿੱਚ ਤਾਂ ਉੱਥੇ ਆ ਕੇ ਜ਼ਰੂਰ ਇਸ ਰੈਲੀ ਦੇ ਵਿੱਚ ਹਿੱਸਾ ਪਾਓ ਜੇਕਰ ਤੁਹਾਡੇ ਨਾਲ ਕੋਈ ਹਾਦਸਾ ਐਸਾ ਵਾਪਰਿਆ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਉਸ ਬਾਰੇ ਵੀ ਡਾਕਟਰ ਸਾਹਿਬ ਨੇ ਗੱਲ ਕਹੀ ਕਿ ਤੁਹਾਨੂੰ ਮੌਕਾ ਦਿੱਤਾ ਜਾਏਗਾ ਜਿੱਥੇ ਇਹ ਹੈਲਥ ਪ੍ਰੋਫੈਸ਼ਨਲਸ ਆਵਾਜ਼ ਬੁਲੰਦ ਕਰਨਗੇ ਕਮਿਊਨਿਟੀ ਮੈਂਬਰਸ ਵੀ ਉੱਥੇ ਨਾਲ ਆ ਕੇ ਜਿਹੜੇ ਇਸ਼ੂਜ਼ ਉਹ ਚੈਲੰਜਸ ਫੇਸ ਕਰ ਰਹੇ ਨੇ ਉਸ ਤੋਂ ਜਾਣੂ ਕਰਾਉਣਗੇ ਸੋ ਆਓ ਮੁੜ ਤੋਂ ਡਾਕਟਰ ਸਾਹਿਬ ਨੂੰ ਵਾਪਸ ਲੈ ਕੇ ਅਤੇ ਕੀ ਸੋਲਿਊਸ਼ਨਸ ਨੇ ਇਸ ਦੇ ਕਿੱਥੋਂ ਸ਼ੁਰੂਆਤ ਕੀਤੀ ਜਾਏ ਕਿਉਂਕਿ ਜੇਕਰ ਕੋਈ ਪ੍ਰੋਬਲਮ ਹੈ ਚੈਲੰਜ ਹੈ ਉਸ ਦਾ ਸੋਲਿਊਸ਼ਨ ਵੀ ਹੈਗਾ ਕਿਉਂਕਿ ਇਹ ਦਿਨ ਰਾਤ ਆਪਣਾ ਸਮਾਂ ਉੱਥੇ ਹਸਪਤਾਲਾਂ 'ਚ ਹੀ ਬਿਤਾਉਂਦੇ ਨੇ they are better judges they know what needs to be done so that we can have a better system let's learn from Dr. Randeep Gill ਜੀ ਡਾਕਟਰ ਸਾਹਿਬ ਸੋ ਕੀ ਕੀਤਾ ਜਾਵੇ ਜੀ ਕਿੱਥੋਂ ਸ਼ੁਰੂਆਤ ਕੀਤੀ ਜਾਵੇ ਤੇ ਕਿੱਥੇ ਮੁਕਾਇਆ ਜਾਏ ਤਾਂ ਕਿ ਹਰ ਇੱਕ ਬੰਦੇ ਨੂੰ ਬੈਟਰ ਕੁਆਲਿਟੀ ਕੇਅਰ ਮਿਲ ਸਕੇ ਤੇ ਤੁਸੀਂ ਵੀ ਇੱਕ ਚੰਗੇ ਆਪਣੀ ਜਿਹੜਾ ਤੁਹਾਡੇ ਕੋਲ ਟੈਲੈਂਟ ਹੈਗਾ ਉਸ ਦਾ ਸਹੀ ਇਸਤੇਮਾਲ ਕਰ ਸਕੋ No, absolutely. Hone CB identify kita siga through a health summit May 30th nu kita siga with a different organization. They all identify kita siga that the best solution for Surrey particularly is that up on second tower chaida at Surrey Memorial Hospital. The ode vech fit jehdi interconnectivity hegi of the existing structure that ode na bed acute care bed भी ਵਧੂਗੇ ਤੇ ਨਾਲੇ ਉਹਦੇ ਵਿੱਚ ਜਿਹੜੀਆਂ ਸਰਵਿਸਾਂ ਜਿਹੜੀਆਂ ਆਪਾਂ ਲੈਕ ਕਰਦੇ ਹੈਗੇ ਐਂਡ ਪੀਡੀਆਟ੍ਰਿਕਸ OB ਐਂਡ ਟਰਾਮਾ that ਉੱਥੇ ਆਉਣ ਬਿਕਾਜ਼ ਜਦੋਂ ਤੁਸੀਂ ਇੱਕ ਹੋਰ ਹਸਪੀਟਲ ਨੂੰ ਸਪੈਸ਼ਲਾਈਜ਼ ਬਣਾਉਂਦੇ ਆ ਫਿਰ ਉਹ ਡਬਲ
the administrative cost and double just overhead. So sanu hega that the most effective solution hega that if we jehda apna existing structure hega onu double karnu te tha hega te pehla bhi hunda siga that there was in the plans in 2005 they whole plans up a reignite karke and then get that tower back up in that area. So that is the immediate need. But jo south of the Fraser dekhne hain that Abbotsford regional भी बहुत strategic location ਦੇ ਵਿੱਚ ਹੈਗਾ ਜਿੱਥੇ ਉਹਨਾਂ ਨੂੰ ਵੀ ਵਧਣਾ ਚਾਹੀਦਾ ਉੱਥੇ ਵੀ cardiac cath lab ਹੋਣੀ ਚਾਹੀਦੀ ਹੈ because ਜਦੋਂ ਸਾਨੂੰ Surrey ਦੇ ਵਿੱਚ cath lab ਮਿਲਦੀ ਹੈ ਜਿਹੜੇ patient ਹੈਗੇ ਆ ਆਪਣੇ community ਹੈਗੀ ਆ south of the Fraser ਆਪਾਂ ਕਹਿੰਦੇ ਆ in Chilliwack or Abbotsford or Aldergrove ਉਹਨਾਂ ਨੂੰ ਨਹੀਂ ਕੋਈ ਅਸਰ ਪੈਣਾ that ਸਾਨੂੰ ਇੱਥੇ cath lab ਮਿਲੇਗਾ because ਉਹਨਾਂ ਨੂੰ ਉਨਾ ਹੀ time ਲੱਗਣਾ ਫਿਰ ਵੀ Royal Columbian Journal or Surrey Memorial on. So they need to increase their infrastructure too. The ਜਿਹੜੀ ਆਪਣੀ government ਹੈਗੀ ਹੈ that they need to continue to looking at the growth patterns of our region and follow the funding with the population. ਡਾਕਟਰ ਸਾਹਿਬ ਕੁਝ ਜਦੋਂ ਹਾਦਸਾ ਵਾਪਰਦਾ ਤਦ ਕੁਝ ਦੇਰ ਲਈ ਆਵਾਜ਼ ਉੱਠਦੀ ਹੈ ਮੀਡੀਆ ਵੀ ਉਸ ਨੂੰ ਚੁੱਕਦਾ ਹੈ ਚਿੱਠੀਆਂ ਵੀ ਲਿਖੀਆਂ ਜਾਂਦੀਆਂ ਨੇ ਕੰਪਲੇਂਟਸ ਵੀ ਹੁੰਦੀਆਂ ਨੇ ਪਰ ਐਕਸ਼ਨ ਜਿਹੜਾ ਹੈਗਾ ਉਹ ਕੋਈ ਨਜ਼ਰ ਨਹੀਂ ਆਉਂਦਾ ਇਹ ਇੱਕ ਵਾਰ ਨਹੀਂ ਬਹੁਤ ਵਾਰ ਅਸੀਂ ਦੇਖ ਚੁੱਕੇ ਹਾਂ ਕਿ ਲੋਕ ਇਹੀ ਬਾਰ-ਬਾਰ ਕੰਪਲੇਂਟ ਕਰਦੇ ਨੇ ਕਿ ਜੀ ਸਾਡੇ ਨਾਲ ਇਹ ਹੋਇਆ ਅਸੀਂ ਦੱਸਿਆ ਪਰ ਉਸਦਾ ਕੋਈ ਐਂਡ ਰਿਜ਼ਲਟ ਨਜ਼ਰ ਨਹੀਂ ਆਉਂਦਾ ਸੋ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਇੱਕ ਟਾਵਰ ਬਣਾ ਦਿੱਤਾ ਜਾਏ ਪਰ ਅਗੇਨ ਉਹਦੇ ਨਾਲ ਜਿਹੜੇ ਇਨਫਰਾਸਟਰਕਚਰ ਐਂਡ ਹੈਂਡਲਿੰਗ ਦੀ ਇਸ਼ੂਜ਼ ਹੈਗੇ ਨੇ ਜਾਂ ਬਹੁਤ ਵਾਰੀ ਇਹ ਵੀ ਗੱਲ ਆ ਰਹੀ ਹੈ ਸਾਹਮਣੇ ਕਿ ਸਰੀ ਮੈਮੋਰੀਅਲ ਹਸਪੀਟਲ ਦੇ ਵਿੱਚ ਜਿਹੜਾ ਸੁਭਾਅ ਹੈਗਾ ਉੱਥੇ ਕੰਮ ਕਰ ਰਹੇ ਲੋਕਾਂ ਦਾ ਉਹ ਕੋਈ ਠੀਕ ਨਹੀਂ ਹੈਗਾ ਇਹੋ ਜਿਹੇ ਵੀ ਕੰਪਲੇਂਟਸ ਆਉਂਦੇ ਨੇ ਐਜ਼ ਕੰਪੇਅਰ ਟੂ ਅਦਰ ਪਲੇਸਿਸ ਕੀ ਇਹ ਵਰਕਲੋਡ ਹੈਗਾ ਫਰੰਟਲਾਈਨ ਵਰਕਰਸ ਦੇ ਉੱਤੇ ਜਿਹੜੇ ਡਾਕਟਰਸ ਜਾਂ ਨਰਸਿਸ ਹੈਗੇ ਨੇ ਸ਼ਾਰਟੇਜ ਹੈਗੀ ਹੈ ਜਾਂ ਕੀ ਕਾਰਨ ਹੈਗਾ ਜਿਹਦੇ ਕਾਰਨ ਇਹ ਇਸ਼ੂ ਜਿਹੜਾ ਬਾਰ-ਬਾਰ ਰੇਜ਼ ਹੋ ਰਿਹਾ ਹੈਗਾ ਜਿਹੜੀ ਕਲਚਰ ਦੀ ਗੱਲ ਹੁੰਦੀ ਹੈ ਨਾ ਜਿੱਥੇ ਤੁਸੀਂ ਪ੍ਰਾਊਡ ਹੁੰਦੇ ਕੰਮ ਕਰਨ ਨੂੰ that is a very very big thing in an organization and ਜਿਹੜੇ ਆਪਣੀ ਜਦੋਂ constantly ਆਪਾਂ overrun ਤਾਂ ਹੈਗੇ ਆ there is just a significant number of patients right ਤੇ ਆਪਣੇ ਕੋਲ ਥਾਂ ਬਹੁਤ ਛੋਟਾ so ਫਿਰ frustration ਵੱਧਦੀ ਤਾਂ ਹੈਗੀ ਆ and so ਇਹ ਆਪਣੀ administration ਦੀ ਜਿਹੜੇ executive ਹੈਗੇ ਉਹਨਾਂ ਦੀ that is their job to make sure that ਜਿਹੜੀ ਆਪਣੀ day-to-day workflow hega that is efficient. So ਹੁਣ ਉਹਦੀ ਤਾਂ ਹੁਣ I'm not on the exec ਤੇ ਪਰ ਉਹਨਾਂ ਦਾ ਵੀ ਬਹੁਤ ਵੱਡਾ responsibility ਹੈਗੀ ਹੈ to make sure that ਜਿਹੜੀ ਆਪਣੀ one of the biggest growing regions there under the healthcare system hega that it is working at top quality right so ਹੁਣ ਆਪਣੀ ਹੁਣ ਜਦੋਂ delay ਆਉਂਦੇ ਆ bad outcome ਹੁੰਦੇ ਆ ਫਿਰ ਸਾਨੂੰ ਵੀ ਬਹੁਤ negative impact ਹੁੰਦਾ because we remember all of the bad cases. ਜੀ ਐਬਸੋਲੂਟਲੀ ਤੁਸੀਂ ਸਹੀ ਕਿਹਾ ਫਾਈਨਲੀ ਜੀ ਟੂਵਰਡਸ ਦ ਐਂਡ ਜਿਹੜੇ ਇਹ ਹੁਣ 9 ਤਰੀਕ ਨੂੰ ਰੈਲੀ ਹੋ ਰਹੀ ਹੈ ਇਸ ਸੰਬੰਧ ਵਿੱਚ ਹੋਰ ਕੋਈ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਨਾ ਚਾਹੋ ਕਿਸੇ ਨੇ ਹੋਰ ਕੋਈ ਜਾਣਕਾਰੀ ਲੈਣੀ ਹੋਏ ਤੁਹਾਡੇ ਨਾਲ ਸੰਪਰਕ ਕਰਨਾ ਹੋਏ ਤੁਹਾਡੀ ਕੋਈ ਈਮੇਲ ਸੋ ਇਨ ਕਨਕਲੂਜਨ ਵਾਟ ਵੁੱਡ ਯੂ ਲਾਈਕ ਟੂ ਸੇ in conclusion ਦੇਖੋ ਤੁਹਾਡੇ ਕੋਲ opportunity ਹੁਣ ਹੈਗੀ ਇਕੱਠੇ ਖੜਨ ਨੂੰ right you have the opportunity to come support and ਸਾਰੇ government ਨੂੰ ਵੀ ਪਤਾ ਲੱਗੂਗਾ that ਆਪਣੀ ਜਿਹੜੀ the ਜਿਹੜੀ ਆਪਣੀ south of the Fraser community ਹੈਗੀ ਹੈ ਉਹ ਹੈਗੀ ਇਕੱਠੀ so you're right that sometimes ਆਪਾਂ voice ਉਠਾਉਂਦੇ ਆ and then ਉਹ ਫਿਰ ਸਾਰੇ ਠੰਡੇ ਹੋ ਜਾਂਦੇ ਆ but ਇਹ ਜਿਹੜੀ because healthcare is very much controlled by the political world that ਹੁਣ ਤੁਹਾਡੇ ਕੋਲ power ਹੈਗੀ ਹੈ to make the change and I ਨਹੀਂ ਕਹਿੰਦਾ that political change but ਤੁਹਾਨੂੰ ਉਹਨਾਂ ਨੂੰ accountable ਰੱਖਣ ਨੂੰ you ask the tough questions in the rooms and ਜਦੋਂ ਤੁਹਾਨੂੰ question ਪਤਾ ਹੁੰਦਾ ਕੀ ਪੁੱਛਣਾ ਫਿਰ like if you know the problem ਫਿਰ ਹੀ ਤੁਸੀਂ question ਪੁੱਛ ਸਕਦੇ right and so we're trying to give you the problems and ਉਸ ਹਿਸਾਬ ਨਾਲ ਤੁਸੀਂ ਆਪਦੇ ਵਾਸਤੇ ਵੀ advocate ਕਰੋ because ਅਸੀਂ ਤਾਂ ਦੇਖੋ ਸਾਡੇ ਵਾਸਤੇ it's a very small community ਹੈਗੀ in healthcare and we need the community to come together and make a change. Absolutely. And ਕੋਈ email ਜਿੱਥੇ ਤੁਹਾਡੇ ਨਾਲ ਸੰਪਰਕ ਕੀਤਾ ਜਾ ਸਕੇ if anybody has any question ਮੈਂ ਤੁਹਾਨੂੰ share ਕਰ ਦੂੰਗਾ you can do it we do have email I will forward it to you and ਤੁਸੀਂ attach ਕਰ ਦਿਓ but there's a Facebook page. You can on my Twitter page as well. I'll take information milgi. So Facebook page we're constantly updating. It's healthcare equality in Surrey. Event page मैं बना सीगा मैं थोड़ा share करूँगा दूसरी फिर of the listeners share कर दें. Wonderful जी.
Dr. Saab, it was a pleasure talking to you once again. Thank you very much for raising these very important issue as far as healthcare is concerned in Surrey. So इसी तरीके ਨਾਲ ਲੋਕਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ 9 ਸਤੰਬਰ ਨੂੰ ਜ਼ਰੂਰ ਪਹੁੰਚ ਕੇ ਇਸ ਨੂੰ ਕਾਮਯਾਬ ਕਰਨ. Thank you very much for your time. Thank you. ਸੋ ਇਹ ਸਨ ਡਾਕਟਰ ਰਣਦੀਪ ਗਿੱਲ ਜਿਨ੍ਹਾਂ ਨੇ ਕਿ ਅੱਜ ਸਾਡੇ ਨਾਲ ਗੱਲਬਾਤ ਕਰਕੇ ਜਾਣਕਾਰੀ ਸ਼ੇਅਰ ਕੀਤੀ ਹੈ ਕਿ ਸਾਊਥ ਆਫ ਦਾ ਫਰੇਜ਼ਰ ਯਾਨੀ ਕਿ ਸਰੀ ਤੇ ਹੋਰ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹੈਲਥ ਕੇਅਰ ਵਿੱਚ ਜਿਹੜੀ ਇਨਇਕੁਐਲਿਟੀ ਹੈ ਇਹ ਖਤਮ ਹੋਣੀ ਚਾਹੀਦੀ ਹੈ. ਇਸ ਵਾਸਤੇ ਜਵਾਬਦੇਹ ਬਣਾਓ ਆਪਣੇ ਸਿਆਸਤਦਾਨਾਂ ਨੂੰ. ਸਿਆਸਤਦਾਨਾਂ ਨੂੰ ਜਦ ਤੱਕ ਅਸੀਂ ਜਵਾਬਦੇਹ ਨਹੀਂ ਬਣਾਉਂਦੇ ਯਾਨੀ ਕਿ ਅਕਾਊਂਟੇਬਲ ਨਹੀਂ ਬਣਾਉਂਦੇ ਹਾਲਾਤਾਂ ਦੇ ਵਿੱਚ ਕੋਈ ਬਹੁਤੇ ਚੇਂਜਸ ਸਾਨੂੰ ਨਹੀਂ ਵੇਖਣ ਨੂੰ ਮਿਲ ਸਕਦੇ. ਇਸੀ ਕਰਕੇ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣ ਲਈ 9 ਸਤੰਬਰ ਨੂੰ 2 ਵਜੇ ਸਰੀ ਸਿਟੀ ਹਾਲ ਦੇ ਬਾਹਰ ਇੱਕ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ. 3 ਘੰਟੇ ਇੱਥੇ ਡਾਕਟਰਸ, ਹੈਲਥ ਕੇਅਰ ਪ੍ਰੋਫੈਸ਼ਨਲਸ ਅਤੇ ਉਹ ਲੋਕ ਜਿਹੜੇ ਪੀੜਤ ਹੋਏ ਇਸ ਹੈਲਥ ਕੇਅਰ ਸਿਸਟਮ ਦੇ ਵਿੱਚ ਉਹ ਆ ਕੇ ਆਪਣੀ ਗੱਲਬਾਤ ਕਰਨਗੇ. ਤੁਸੀਂ ਵੀ ਜ਼ਰੂਰ ਆ ਕੇ ਸਪੋਰਟ ਕਰੋ ਤਾਂ ਕਿ ਅਸੀਂ ਸਿਹਤ ਸੇਵਾਵਾਂ ਸਰੀ ਵਿੱਚ ਬਿਹਤਰ ਕਰ ਸਕੀਏ ਅਤੇ ਆਮ ਜਨਤਾ ਨੂੰ ਰਾਹਤ ਮਿਲ ਸਕੇ. ਪ੍ਰੋਗਰਾਮ ਦੀ ਇਸ ਹਿੱਸੇ ਦੀ ਕਰਦੇ ਜਿੱਥੇ ਹੀ ਸਮਾਪਤੀ. ਤੁਹਾਡਾ ਮੇਰਾ ਸਾਥ ਹੋਇਆ ਕਰਦਾ ਮੰਡੇ ਟੂ ਫਰਾਈਡੇ ਸ਼ਾਮ ਦੇ 6 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ. ਤੁਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣਨਾ ਚਾਹੋ ਜਾਂ ਕੋਈ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੋ ਤਾਂ ਮੇਰੇ ਨਾਲ WhatsApp ਰਾਹੀਂ ਸੰਪਰਕ ਕਰੋ 6046037555 604 603 7555 ਜਾਂ ਫਿਰ ਈਮੇਲ ਕਰ ਸਕਦੇ ਹੋ harpreetsingh@gmail.com. ਇੱਥੇ ਹੀ ਕਰਦੇ ਹਾਂ ਪ੍ਰੋਗਰਾਮ ਦੀ ਸਮਾਪਤੀ. ਫਿਰ ਮੁਲਾਕਾਤ ਕਰਾਂਗੇ. ਹੈਵ ਅ ਸੇਫ ਈਵਨਿੰਗ, ਸਟੇ ਹੈਲਦੀ ਐਂਡ enjoy yourself.